जीवराज सिंह भाटिया। सो ये भी जो सा फस्ट ग्रुप है बच्चों का, सो ही स्कोर 20 मार्क्स आउट ऑफ 25। वेल डन। हाँ जी बोले दुनिया। एक बच्चा हैगा जी जयबीर सिंह, अर्जन अपार्टमेंट विकासपुरी। बोले सोनिया। अगला बच्चा हैगा जी हरकीरत सिंह नागी। एने बच्चे ने भी 20 नंबर स्कोर किए हैं। साध संगत जी, गुरु फतेह प्रवान करनी, वाहेगुरु जी का खालसा वाहेगुरु जी की फतेह। अज जिस सब्जेक्ट ते आप सारे इकत्र हो, वो सब्जेक्ट है जिंदगी विच हार ते जीत। ये जो सब्जेक्ट है, मैं समझदा कि दिल्ली दे विच ये पहला उपराला है। कई उपराले किते गए बच्चों नूं जोड़न लिए, बच्चों दी क्लासां, बच्चों नूं गुरमुखी सिखाना, पर मैं जो समझदा ये हार ते जीत पहली बार दिल्ली दे विच कीती जा रही है। ये जो सारा ही स्ट्रक्चर नूं तैयार किया गया है, वह ने सरदार हरजिंदर जीत सिंह जी, सरदार दलजीत सिंह जी, गुरबचन लाल जी, एस बी सिंह जी, एम बी सिंह जी, ते दयाल सिंह जी, ये सारी इन्हां दी टीम ने इस फंक्शन नूं तैयार किया गया। मैं इन्हां दा कमेटी वालों बहुत बहुत धन्यवाद भी करता जिन्होंने छोटे टाइम के बच्चों इस प्रोग्राम लिए बुलाया, घर घर संदेशा दिता, तो उसका नतीजा यह है कि आज बच्चे साढ़े नाल बैठे ने। और हार ते जीत का की मीनिंग है अपने जीवन के, असी वड्डी उम्र के सबनों बुला सकते थे, पर असी बच्चों तो ही शुरू किया 12 साल तो लैके 24 साल तक। एक ऐसा टाइम होता जब बच्चा अपनी जिंदगी नूं किवें उसने बिताना है, अगे वो किवें कदम अगे चलना है, उन्हों माता पिता तो शिक्षा मिलती है, अपने टीचर तो शिक्षा मिलती है, अपने स्कूल ही जाते अपने बच्चों तो शिक्षा मिलती है। कई बच्चे गलत संगत वाल पै जाते हैं, कई बच्चे अच्छी राह वाल पै जाते हैं, वो माता पिता का बहुत वड्डा रोल होता है। क्यों जब बच्चा अपने माता पिता ना रहिंदा है, वो अपने घर के पहले माहौल देखता है कि साढ़े माता पिता आपस में किवें रिलेशन है उन्होंने। कई बार देखते हैं कि बच्चों के सामने ही माता पिता लड़ जाते हैं, कई ऐसी गल्लां हो जाती हैं, फिर वो बच्चे अपने मन के उसनू ठान लेंगे ने कि यह जो हो रहा है यह सही नहीं हो रहा। पर वो जीवन के एक टाइम आता, एक वक्त आता है, वो यही चीज उसके नाल वापरती है। अज जो असी कट्ठे हो माता पिता बच्चों के बैठे ने, पेरेंट्स बैठे ने, साडे बजुर्ग बैठे ने, असी अज कुछ इधरों शिक्षा लैके जानी है। ये नहीं है कि असी नाम लैके चले गए, असी फर्स्ट आ गए, सेकंड आ गए, नहीं। असी अपने माता पिता लिए की कर सकते हैं, असी अपनी कौम लिए की कर सकते हैं, असी अपनी समाज लिए की कर सकते हैं, वो बहुत जरूरी है। मैं हाउ इंटेलिजेंट दे आर, कितना दूर दी सोच सकते हैं बच्चे। और यह जो हम साढ़े सामने माहौल बने हुए, एक दूरदर्शन पर प्रोग्राम आता सी बहुत साल पहले, क्योंकि बच्चों ने तो चैनल देखा नहीं होया, फूल खिले हैं गुलशन गुलशन, है ना। सो ए देखो फूल खिले हुए हैं, यह बगिया है साड़ी,
ਇਹਨਾਂ ਨੂੰ ਨਰਚਰ ਕਰਨ ਦੀ ਲੋੜ ਹੈ। ਸੋ ਮਾਂ ਪਿਓ ਦੀ ਪ੍ਰੈਜੈਂਸ ਇਸ ਕਰਕੇ ਜ਼ਰੂਰੀ ਹੈ ਕਿ ਵੀ ਤੁਸੀਂ ਆਪਣੇ ਬੱਚਿਆਂ ਦੇ ਬਦਲੇ ਕਈ ਵਾਰੀ ਤੁਹਾਡੇ ਸਾਹਮਣੇ ਉਹ ਨਹੀਂ ਖੋਲ ਪਾਉਂਦੇ, ਲੇਕਿਨ ਉਹਨਾਂ ਦੇ ਮਨ 'ਚ ਬਹੁਤ ਸਾਰੀ ਗੱਲਾਂ ਹੁੰਦੀਆਂ ਨੇ ਜਿਹੜੀਆਂ ਆਪਣੇ ਉਹ ਮਿੱਤਰਾਂ ਨਾਲ ਜੋ ਉਹਨਾਂ ਦੇ ਸਕੂਲ ਵਿੱਚ ਸਾਥੀ ਹੁੰਦੇ ਨੇ ਉਹਨਾਂ ਨਾਲ ਕਰ ਲੈਂਦੇ, ਤੁਹਾਡੇ ਨਾਲ ਨਹੀਂ ਕਰ ਪਾਉਂਦੇ, ਇੱਕ ਨੈਚੁਰਲ ਜਿਹਾ ਬੈਰੀਅਰ ਬਣ ਜਾਂਦਾ। ਕਿਉਂਕਿ ਮਾਂ ਪਿਓ ਇਹ ਸੋਚਦੇ ਨੇ ਕਿ ਵੀ ਸਾਡੀ ਜਿੱਤ ਦੇ ਵਿੱਚ ਹੈ ਕਿ ਬੱਚਾ ਸਾਡੀ ਰੈਸਪੈਕਟ ਕਰੇ, ਔਰ ਗਲਤੀ ਇੱਥੇ ਹੋ ਜਾਂਦੀ ਕਿ ਰੈਸਪੈਕਟ ਨੂੰ ਮਾਂ ਪਿਓ ਸਮਝ ਲੈਂਦੇ ਨੇ ਕਿ ਵੀ ਸਾਡਾ ਜੋ ਅਸੀਂ ਕਿਹਾ ਉਹ ਮੰਨਣਾ ਹੀ ਮੰਨਣਾ। ਦੂਜੇ ਪਾਸੇ ਬੱਚੇ ਸੋਚਦੇ ਨੇ ਕਿ ਅਸੀਂ ਸਾਰੀ ਗੱਲਾਂ ਕਿਉਂ ਮੰਨੀਏ, ਹੈ ਨਾ, ਉਹਨਾਂ ਨੂੰ ਜਿੱਦ ਇਹ ਲੱਗਦੀ ਹੈ ਕਿ ਵੀ ਜੋ ਅਸੀਂ ਜ਼ਿੱਦ ਕਰੀਏ ਉਹ ਮਾਂ ਪਿਓ ਮੰਨ ਜਾਣ। ਹੁੰਦਾ ਨਾ ਕਿ ਨਹੀਂ ਹੁੰਦਾ, ਕਰਦੇ ਹੋ ਤੁਸੀਂ, ਕੋਈ ਬੱਚਾ ਤੁਹਾਡੇ ਵਿੱਚ ਕਰਦਾ ਜ਼ਿੱਦ ਘਰ ਮਾਂ ਪਿਓ ਨਾਲ, ਦੱਸੋ, ਕੋਈ ਨਹੀਂ ਕਰਦਾ, ਕਮਾਲ ਹੈ। ਦੇਖੋ ਮਾਂ ਪਿਓ ਤੁਹਾਡੇ ਕਹਿ ਰਹੇ ਸਾਰੇ ਕਰ ਰਹੇ, ਬੱਚਾ ਕੋਈ ਨਹੀਂ ਬੋਲ ਰਿਹਾ, ਇਹਦਾ ਮਤਲਬ ਸਾਫ਼ ਇਹ ਵੀ ਕਿ ਉਹਨਾਂ ਨੂੰ ਪਤਾ ਨਹੀਂ ਕਿ ਜ਼ਿੱਦ ਕੀ ਹੁੰਦੀ ਹੈ, ਇਹ ਬੱਚਿਆਂ ਨੂੰ ਪਤਾ ਹੀ ਨਹੀਂ ਹੈ ਜ਼ਿੱਦ ਕੀ ਹੁੰਦੀ ਹੈ। ਹੋ ਸਕਦਾ ਤੁਹਾਡੇ ਨਾਲ ਉਹ ਲਾਡ ਕਰ ਰਹੇ ਹੋ ਜਿਹਨੂੰ ਅਸੀਂ ਜ਼ਿੱਦ ਸਮਝਦੇ ਹਾਂ। ਦੇਖੋ ਦੋ ਪੱਖੀ ਗੱਲ ਹੈ, ਜਿਉਂ ਜਿਉਂ ਅਸੀਂ ਆਪਣੀ ਸਮਝ ਨੂੰ, ਮਾਂ ਪਿਓ ਨੂੰ ਵੀ ਚਾਹੀਦਾ ਹੈ ਕਿ ਉਹ ਉਹਨੂੰ ਸ਼ਾਰ ਕਰਨ, ਉਹਨੂੰ ਤੀਖਣ ਕਰਨ, ਸਮਝਦਾਰੀ ਦਾ ਉਹਦੇ ਅੰਸ਼ ਜ਼ਿਆਦਾ ਪਾਉਣ। ਬੱਚੇ ਦੀ ਜ਼ਿੱਦ ਕਈ ਵਾਰੀ ਉਹਦਾ ਲਾਡ ਵੀ ਹੁੰਦਾ ਜਿਹੜਾ ਮਾਂ ਪਿਓ ਨਾਲ ਨਹੀਂ ਕਰ ਸਕਦਾ, ਹੋਰ ਕਿਸੇ ਨਾਲ ਨਹੀਂ ਕਰਦਾ। ਆਪਣੀ ਟੀਚਰ ਦੇ ਸਾਹਮਣੇ ਕਦੀ ਜ਼ਿੱਦ ਨਹੀਂ ਕਰ ਰਿਹਾ ਹੁੰਦਾ ਬੱਚਾ ਕਿ ਨਹੀਂ ਮੇਰੇ ਕੋਲ ਬਾਹਰ ਬੈਠਣਾ, ਕਲਾਸ ਰੂਮ ਕੇ ਅੰਦਰ ਨਹੀਂ ਬੈਠਣਾ, ਕੋਈ ਬੱਚਾ ਕਰਦਾ ਜ਼ਿੱਦ ਕਦੀ ਨਹੀਂ ਕਰਦਾ। ਸੋ ਤੁਸੀਂ ਮਾਂ ਪਿਓ ਹੈਗੇ ਹੋ ਨਾ ਜਦੋਂ, ਤੇ ਤੁਹਾਡੇ ਵਾਸਤੇ ਇਹ ਸੁਭਾਗ ਦਾ ਸਮਾਂ, ਲੇਕਿਨ ਹਾਂ ਉਹਨੂੰ ਨਜਿੱਠਣ ਦਾ ਤਰੀਕਾ ਜਿਹੜਾ ਵੇ ਉਹ ਬੀਂਗ ਪੇਰੈਂਟਸ ਉਹ ਵੀ ਸਮਝ ਆਉਣੀ ਚਾਹੀਦੀ ਕਿਵੇਂ ਕਰਨਾ ਇਹ ਜਿੱਤੇਗਾ। ਲੇਕਿਨ ਉਹਦੇ ਵਿੱਚ ਇੱਕ ਕੀਨੀਅਨ ਪਲੇਅਰ, ਕੀਨੀਅਨ ਉਹਦਾ ਨਾਂ ਸੀ ਮੇਰੇ ਖਿਆਲ ਅਬੈਲ ਮੁਤਈ, ਇਹ ਸੀ ਇਵਾਨ ਫਰਨੈਂਡਿਸ ਜੋ ਸਪੈਨਿਸ਼ ਸੀ। ਸੋ ਉਹ ਓਲੰਪੀਅਨ ਗੋਲਡ ਮੈਡਲਿਸਟ ਹੈਗਾ ਸੀ ਮੁਤਈ ਜਿਹੜਾ। ਸੋ ਹੌਟ ਫੇਵਰੇਟ ਵੀ ਉਹੀ ਸੀ ਵੀ ਇਹ ਸਭ ਤੋਂ ਵਧੀਆ ਹੈਗਾ ਰਨਰ ਤੇ ਇਹ ਜਿੱਤ ਜਾਏਗਾ, ਔਰ ਹੋਇਆ ਵੀ ਇੰਝ ਹੀ। ਔਰ ਇਸ ਦੇ ਐਂਡ ਵਿੱਚ ਆਉਂਦੇ ਆਉਂਦੇ ਨੰਬਰ 2 ਤੇ ਸਪੇਨ ਦਾ ਪਲੇਅਰ ਸੀ ਜਿਹੜਾ ਐਥਲੀਟ ਸੀ, ਜਿੱਦਾਂ ਸਾਰੇ ਸਪੇਨ ਵਿੱਚ ਉਹਦੀ ਵੀ ਤਾਕਤ ਬਹੁਤ ਸੀ, ਲੇਕਿਨ ਨੰਬਰ 1 ਤੇ ਜਿਹੜਾ ਸੀ ਉਹ ਮੁਤਈ ਸੀ, ਐਬਲ ਮੁਤਈ ਕੀਨੀਆ ਦਾ, ਔਰ ਤਕਰੀਬਨ ਉਸ ਤੋਂ 100 ਕਦਮ ਅੱਗੇ ਸੀ, ਮਤਲਬ ਜਿੱਤਣ ਦਾ ਕੋਈ ਚਾਂਸ ਨਹੀਂ ਸੀ ਉਹਦਾ ਸਪੈਨੀਅਰ ਜਿਹੜਾ ਸੀ। ਲੇਕਿਨ ਰੇਸ ਦੇ ਐਂਡ 'ਤੇ ਕੁਛ ਇੰਝ ਹੋਇਆ ਕਿ ਜਿੱਥੋਂ ਉਹਨਾਂ ਨੇ ਐਂਟਰ ਕੀਤਾ ਸਟੇਡੀਅਮ ਵਿੱਚ, ਜਿੱਥੇ ਇੱਕ ਲਾਈਨ ਡਰਾ ਕੀਤੀ ਹੁੰਦੀ ਨਾ ਕਿ ਵੀ ਫਿਨਿਸ਼ਿੰਗ ਲਾਈਨ, ਉਹਨੇ ਜਿਹੜੀ ਲਾਈਨ ਸੀ ਐਂਟਰੀ ਦੀ ਉਹਨੇ ਸਮਝਿਆ ਕਿ ਵੀ ਇਹ ਖਤਮ ਹੋ ਗਈ ਰੇਸ, ਐਂਡ ਹੀ ਸਟੋਪ, ਸਲੋ ਹੋ ਗਿਆ ਔਰ ਰੁਕ ਗਿਆ। ਜਿਹੜਾ ਸਪੇਨ ਦਾ ਐਥਲੀਟ ਪਿੱਛੇ 100 ਕਦਮ ਪਿੱਛੇ ਸੀ ਸਾਡੀ, ਉਹ ਵੀ ਸਲੋ ਹੋ ਗਿਆ ਔਰ ਪਿੱਛੇ ਪਿੱਛੇ ਉਹਦੇ ਆ ਕੇ ਉਹਨੂੰ ਉਹਨੇ ਪਹਿਲੇ ਤਾਂ ਆਵਾਜ਼ ਮਾਰੀ, ਚੀਕਿਆ ਕਿ ਵੀ ਤੂੰ ਦੌੜ ਅੱਗੇ ਹੈਗੀ ਆ, ਨਹੀਂ ਫਿਨਿਸ਼ਿੰਗ ਲਾਈਨ ਖਤਮ ਨਹੀਂ ਹੋਈ। ਉਹਨੂੰ ਸਮਝ ਆ ਗਿਆ ਕਿ ਵੀ ਇਹਨੂੰ ਗਲਤੀ ਲੱਗ ਗਈ, ਉਹ ਰੁਕ ਗਿਆ। ਲੇਕਿਨ ਉਹ ਸਪੇਨ ਸਪੈਨਿਸ਼ ਵਿੱਚ ਬੋਲ ਰਿਹਾ ਸੀ, ਇਹ ਕੀਨੀਆ ਦਾ ਬੰਦਾ ਸੀ, ਕੋਈ ਲੈਂਗੁਏਜ ਦਾ ਕੋਈ ਪਾਸ ਹੀ ਨਹੀਂ ਹੋਇਆ, ਮੈਸੇਜ ਉਹਨੂੰ ਪਤਾ ਹੀ ਚੱਲਿਆ। ਉਹ ਜਿੰਨਾ ਸਪੈਨਿਸ਼ ਕਰਾਊਡ ਖੜਾ ਸੀ ਉੱਥੇ ਉਹ ਵੀ ਸਾਰੇ ਸ਼ੋਰ ਪਾ ਰਹੇ ਸੀ, ਲੇਕਿਨ ਉਹਨੂੰ ਸਮਝ ਹੀ ਨਹੀਂ ਆਈ ਕਿ ਵੀ ਕੀ ਹੋਇਆ। ਉਹਨੇ ਸੋਚਿਆ ਸਾਰੇ ਮੇਰੀ ਜੈ ਜੈਕਾਰ ਕਰ ਰਹੇ, ਮੈਂ ਜਿੱਤ ਗਿਆ, ਹੋ ਗਿਆ ਕੰਮ। ਤੁਸੀਂ ਇਹ ਦੇਖੋ ਉਸ ਸਪੈਨਿਸ਼ ਐਥਲੀਟ ਦਾ ਜਜ਼ਬਾ, ਉਹਦੇ ਪਿੱਛੇ ਆ ਗਿਆ, ਪਹੁੰਚ ਗਿਆ ਨਾਲ ਨਾਲ ਉਹਦੇ, ਉਹਨੂੰ ਧੱਕਾ ਦਿੱਤਾ ਉਹਨੇ ਕਿ ਵੀ ਅੱਗੇ ਚੱਲ, ਉਹ ਫਿਨਿਸ਼ਿੰਗ ਲਾਈਨ ਹੈਗੀ, ਇਸ਼ਾਰਾ ਕਰਕੇ ਦੱਸਿਆ, ਉਹਨੂੰ ਸਮਝ ਆ ਗਈ। ਉਹ ਦੌੜਿਆ ਔਰ ਫਿਨਿਸ਼ਿੰਗ ਲਾਈਨ ਉਹਨੇ ਕ੍ਰੋਸ ਕੀਤੀ। ਹੁਣ ਇਹ ਜਿਹੜਾ ਸਪੈਨਿਸ਼ ਪਲੇਅਰ ਸੀ ਜਿੱਤ ਸਕਦਾ ਸੀ ਬੜੇ ਆਰਾਮ ਨਾਲ, ਉਹਨੂੰ ਨਾ ਦੱਸਦਾ ਪਾਰ ਕਰ ਜਾਂਦਾ ਉਹਨੂੰ, ਤੇ ਜਿੱਤ ਗਿਆ ਸੀ, ਅਲਟੀਮੇਟਲੀ ਫਿਨਿਸ਼ਿੰਗ ਲਾਈਨ 'ਤੇ ਪਹੁੰਚਣਾ ਹੁੰਦਾ ਸੀ। ਬਟ ਉਹਨੇ ਇੱਕ ਆਊਟ ਨਹੀਂ ਕੀਤਾ ਜੋ ਆਸਾਨੀ ਨਾਲ ਕਰ ਸਕਦਾ ਸੀ,
ਤੇ ਜਦੋਂ ਪ੍ਰੈਸ ਕਾਨਫਰੰਸ 'ਚ ਉਹਨੂੰ ਪੁੱਛਿਆ ਸਾਰੇ ਦੁਨੀਆ ਦੇ ਰਿਪੋਰਟਰਸ ਨੇ ਕਿ ਤੂੰ ਬੜੀ ਯਾਰ ਕੀ ਕੰਮ ਕੀਤਾ ਤੂੰ ਜਿੱਤ ਸਕਦਾ ਸੀ ਬੜੇ ਆਰਾਮ ਨਾਲ ਉਹ ਕਹਿੰਦਾ ਕਿਤੇ ਤੋਂ ਜਿੱਤਾ ਜਿੱਤਿਆ ਤੇ ਉਹ ਹੋਇਆ ਸੀ ਮੈਂ ਤਾਂ 100 ਕਦਮ ਅੱਗੇ ਸੀ ਮੈਂ ਤੇ ਜਿੱਤ ਹੀ ਨਹੀਂ ਸਕਦਾ ਸੀ ਜੇ ਅੱਜ ਮੈਂ ਉਹਨੂੰ ਅੱਜ ਕ੍ਰਾਸ ਕਰਕੇ ਅੱਗੇ ਮੈਂ ਜਿੱਤ ਜਾਂਦਾ ਤੇ ਮੇਰੀ ਮਾਂ ਨੂੰ ਮੈਂ ਵਰਤਾ ਮੂੰਹ ਕੀ ਦਿਖਾਉਂਦਾ ਸਭ ਤੋਂ ਪਹਿਲੇ ਉਹਨੇ ਇਹ ਗੱਲ ਕਹੀ ਇਹਦਾ ਮਤਲਬ ਇਹ ਕਿ ਘਰ ਮਾਂ ਨੇ ਜੋ ਉਹਨੂੰ ਸੰਸਕਾਰ ਦਿੱਤੇ ਸੀ ਜੋ ਉਹਦੀ ਕਰੈਕਟਰ ਬਣਾਇਆ ਸੀ ਜੋ ਕਿਰਦਾਰ ਬਣਾਇਆ ਸੀ ਉਹ ਕਿੰਨਾ ਵੱਡਾ ਸੀ ਸਭ ਤੋਂ ਪਹਿਲੇ ਉਹਨੇ ਗੱਲ ਬੋਲੀ ਕਿ ਮੈਂ ਆਪਣੀ ਮਾਂ ਨੂੰ ਕੀ ਮੂੰਹ ਦਿਖਾਉਂਦਾ ਫਿਰ ਕਹਿੰਦਾ ਮੈਂ ਆਪਣੇ ਦੇਸ਼ ਵਾਸੀਆਂ ਨੂੰ ਮੈਂ ਸਾਰਿਆਂ ਨੂੰ ਇਹਨਾਂ ਨੂੰ ਮੂੰਹ ਕੀ ਦਿਖਾਉਂਦਾ ਕਿ ਮੈਂ ਜਿੱਤਿਆ ਤੇ ਸਾਰੇ ਮੈਨੂੰ ਕਹਿੰਦੇ ਤੂੰ ਤੇ ਚੀਟਰ ਹੈ ਤੂੰ ਜਿੱਤਿਆ ਨਹੀਂ ਸੋ ਕਹਿੰਦਾ ਇਹ ਮੈਂ ਸਿੱਖਿਆ ਹੀ ਨਹੀਂ ਜਿੱਤ ਉਹਦੀ ਸੀ ਉਹ ਹੱਕਦਾਰ ਸੀ ਉਹਨੂੰ ਹੀ ਜਿੱਤਣਾ ਸੀ ਮੈਂ ਨੰਬਰ 2 ਤੇ ਸੀ ਮੈਂ ਨੰਬਰ 2 ਤੇ ਸੋ ਪੂਰੀ ਦੁਨੀਆ ਉਸ ਬੰਦੇ ਨੂੰ ਜਿਹਨੂੰ ਗੋਲਡ ਮੈਡਲ ਨਹੀਂ ਮਿਲਿਆ ਉਹਦੇ ਨਾਂ ਤੋਂ ਪੂਰੀ ਦੁਨੀਆ 'ਚੋਂ ਜਾਣਿਆ ਜਾਂਦਾ ਇਵਾਨ ਫਰਨਾਂਡੀਜ਼ ਐਬਲ ਮੋਤੇਈ ਜਿਹੜਾ ਜਿਹਨੇ ਗੋਲਡ ਜਿੱਤਿਆ ਉਹਦੇ ਨਾਂ ਘੱਟ ਬੰਦਿਆਂ ਨੂੰ ਪਤਾ ਹੈ ਲੇਕਿਨ ਇਵਾਨ ਫਰਨਾਂਡੀਜ਼ ਨੂੰ ਦੁਨੀਆ ਭਰ ਵਿੱਚ ਬੱਚੇ ਤੋਂ ਵੱਡੇ ਤੱਕ ਜਿਹੜੇ ਸਪੋਰਟਸ ਵਿੱਚ ਰੱਖਦੇ ਨੇ ਆਪਣੀ ਰੁਚੀ ਰੱਖਦੇ ਨੇ ਉਹ ਸਾਰੇ ਉਸ ਐਥਲੀਟ ਨੂੰ ਜਾਣਦੇ ਸੋ ਇਹ ਹੈਗਾ ਮੈਡਲ ਅਸਲੀ ਦੁਨੀਆ ਵਿੱਚ ਜਿੱਤਣ ਠੀਕ ਹੈ ਸੋ ਇਹ ਚੀਜ਼ਾਂ ਪੜ੍ਹਨ ਨਾਲ ਦੇਖਣ ਨਾਲ ਸਾਨੂੰ ਸਮਝ ਪੈਂਦੀ ਕਿ ਜ਼ਿੰਦਗੀ ਲੋਕ ਕਿਵੇਂ ਜੀਂਦੇ ਨੇ ਸਾਰੇ ਬੱਚਿਆਂ ਦਾ ਬੱਚਿਆਂ ਦੇ ਮਾਤਾ ਪਿਤਾ ਦਾ ਸਾਰਿਆਂ ਦਾ ਗੁਰਦੁਆਰਾ ਸ਼ਿਵ ਸਿੰਘ ਸਭਾ ਸੀ ਬਲਾਕ ਗੁਰਦਾਸਪੁਰ ਪ੍ਰਬੰਧਕ ਕਮੇਟੀ ਵੱਲੋਂ ਜਿੱਥੇ ਵਧਾਈ ਦਿੰਦੇ ਹਾਂ ਉੱਥੇ ਧੰਨਵਾਦ ਆ ਸਾਰੀ ਸੰਗਤਾਂ ਦਾ ਕਰਦੇ ਹਾਂ ਬੱਚਿਆਂ ਦਾ ਕਰਦੇ ਹਾਂ ਜਿਨ੍ਹਾਂ ਨੇ ਕਿ ਗੁਰਦੁਆਰਾ ਕਮੇਟੀ ਦੇ ਅਤੇ ਸਾਡੇ ਗੁਰੂ ਘਰ ਦੇ ਸੇਵਾਦਾਰਾਂ ਵੱਲੋਂ ਗੁਰਸਿੱਖ ਵੱਲੋਂ ਸਰ ਹਰਵਿੰਦਰ ਸਿੰਘ ਜੀ ਹੋਰ ਸਾਰੇ ਸਰ ਹਰਮਿੰਦਰ ਪਾਲ ਸੀ ਸਾਰਿਆਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਸੀ ਕਿ ਗੁਰੂ ਘਰ ਦੇ ਵਿੱਚ ਅਸੀਂ ਜੋ ਸਾਡੀ ਡਿਊਟੀ ਹੈਗੀ ਹੈ ਕਿ ਅਸੀਂ ਜਿਹੜੇ ਸੰਗਤਾਂ ਨੂੰ ਜੋੜਨਾ ਉੱਥੇ ਅਸੀਂ ਆਪਣੀ ਪਨੀਰੀ ਨੂੰ ਸਾਡੇ ਬੱਚੇ ਹਨ ਉਹਨਾਂ ਬੱਚਿਆਂ ਨੂੰ ਸ਼ੁਰੂ ਤੋਂ ਹੀ ਜੇ ਅਸੀਂ ਗੁਰੂ ਘਰ ਨਾਲ ਜੋੜਾਂਗੇ ਤਾਂ ਉਹ ਗੁਰੂ ਘਰ ਦੀ ਤੋਂ ਗੁਰਬਾਣੀ ਨਾਲ ਜੁੜ ਕੇ ਆਪਣੇ ਵਿਰਸੇ ਨਾਲ ਜੁੜ ਕੇ ਆਪਣੇ ਆਪ ਨੂੰ ਜਿੱਥੇ ਮਜ਼ਬੂਤ ਕਰਨਗੇ ਉੱਥੇ ਸਮਾਜ ਦੇ ਵਿੱਚ ਕੌਮ ਦੀ ਪੰਥ ਦੀ ਗੱਲ ਵੀ ਕਰ ਸਕਣਗੇ ਇਹ ਇਸ ਲਈ ਉਪਰਾਲੇ ਕੀਤੇ ਜਾਂਦੇ ਆ ਕਿ ਸਾਡੇ ਬੱਚਿਆਂ ਨੂੰ ਇਹ ਸਾਰਾ ਕੁਛ ਵਿਰਸਾ ਜਿਹੜਾ ਇੰਨਾ ਅਮੀਰ ਵਿਰਸਾ ਜਿਹੜਾ ਹੈ ਔਰ ਇੰਨਾ ਗੌਰਵਮਈ ਵਿਰਸਾ ਹੈ ਸਾਡਾ ਉਸ ਵਿਰਸੇ ਤੋਂ ਸਾਡੇ ਬੱਚੇ ਜਾਣੂ ਹੋਣ ਤੇ ਜਿਸ ਤਰ੍ਹਾਂ ਬੱਚਿਆਂ ਨੇ ਕਾਫੀ ਕੁਛ ਇੱਥੇ ਦੱਸਿਆ ਕੀਰਤਨ ਕੀਤਾ ਬੱਚਿਆਂ ਨੇ ਸਾਰਾ ਕੁਛ ਟੌਪਿਕ ਤੇ ਆਪਣੇ ਆਪਣੇ ਵਿਚਾਰ ਰੱਖੇ ਇਸ ਤੋਂ ਇਹ ਪਤਾ ਚੱਲਦਾ ਹੈ ਕਿ ਸਾਡੇ ਬੱਚੇ ਆਪਣੇ ਗੁਰੂ ਦੇ ਵਿਰਸੇ ਦੇ ਨਾਲ ਜੁੜੇ ਹੋਏ ਹਨ ਤੇ ਇਹਨਾਂ ਨੂੰ ਹੋਰ ਮਜ਼ਬੂਤੀ ਲਈ ਉਹਨਾਂ ਬੱਚਿਆਂ ਨੂੰ ਜਿੱਥੇ ਦੁਨਿਆਵੀ ਪੜ੍ਹਾਈ ਜ਼ਰੂਰੀ ਹੈਗੀ ਮਾਤਾ ਪਿਤਾ ਦੁਨਿਆਵੀ ਪੜ੍ਹਾਈ ਵੱਲ ਬੱਚਿਆਂ ਨੂੰ ਜ਼ੋਰ ਪਾਉਂਦੇ ਹਨ ਕਿ ਸਾਡੇ ਬੱਚੇ ਦੁਨਿਆਵੀ ਤੌਰ ਤੋਂ ਵੱਧ ਐਜੂਕੇਸ਼ਨ ਹਾਸਲ ਕਰਨ ਉਹ ਵੀ ਜ਼ਰੂਰੀ ਹੈ ਸਮਾਜ ਦੇ ਵਿੱਚ ਰਹਿਣਾ ਕੌਮ ਨੂੰ ਅੱਗੇ ਲੈ ਕੇ ਜਾਣਾ ਦੁਨਿਆਵੀ ਪੜ੍ਹਾਈ ਵੀ ਜ਼ਰੂਰੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਕਾਰਾ ਪੂਰੀ ਬੱਚੇ ਯੰਗ ਬੱਚੇ ਬੈਠੇ ਨੇ ਸਾਰੇ ਸਾਨੂੰ ਵੀ ਜੋਸ਼ ਹੈ ਬੋਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਬਹੁਤ ਬਹੁਤ ਧੰਨਵਾਦ ਪਹਿਲੇ ਤੇ ਸਭ ਤੋਂ ਪਹਿਲੇ ਸਾਡੀ ਜਿਹੜੀ ਟੀਮ ਹੈ ਉਹਨਾਂ ਨੇ ਇੰਨਾ ਵੱਡਾ ਸ਼ਲਾਘਾਯੋਗ ਕੰਮ ਕੀਤਾ ਹੈ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿਉਂਕਿ ਅਗਰ ਅਸੀਂ ਸਿੰਘ ਸਭਾ ਗੁਰਦੁਆਰੇ ਨੇ ਅਗਰ ਨਵੀਂ ਪੰਜੀਰ ਨੂੰ ਨਹੀਂ ਜੋੜਿਆ ਤੇ ਗੁਰੂ ਘਰ ਚ ਕੀਰਤਨ ਲੰਗਰ ਤੇ ਹੁੰਦੇ ਹੀ ਨੇ
लेकिन सब तो वड्डा काम साडा ही है इस वक्त कि जड़ी साडी पंजीरी है नवी उसनों असी जोड़ना है। मैंने एक बार हाथ खड़े करके दसना जरा कि अमृत छकिया है बहुत घट ने। 15 तरीक साढ़े इतने अमृत संचार हो रहा है। सो आप जी नूं बच्चों बेनती करांगा जिवें प्रधान साहब ने कहा भी अजकल बच्चे टोपियां पा लेंदे केस कतल कर लेंदे असीं अमृत छकना है। अमृत नूं अमृत की दात एड्डी मिठी दात है उन्हों असी एक हवा जिहा क्यों बना दिंदे आ जबकि नवी पनीरी वास्ते अमृत की दात बहुत जरूरी है। अमृत का मतलब डिसिपलिन गुरु गोबिंद सिंह जी ने सानू डिसिपलिन दसिया है कि अमृत छक के अमृत वेले उठना है नितनेम करके तुसी अपने स्कूल कॉलेज जाना है अपना कृपानधारी होना है। शाम को फिर आए सोदर रात साहब जी का पाठ किया उस तो बाद गुरु मर्यादा अनुसार लंगर पानी छकिया। सो इत डिसिपलिन ही है ना ते इदे च कोई वड्डी गल है कोई दिक्कत वाली गल है जे अमृत असीं सोचते ही रह जांदे आ कि हाँ जी नहीं छकना क्यों नहीं छकना जिहड़े बैठे नाल जिन्होंने अमृत छकिया उन्हां नूं पुछो कि उन्हां च की और तुहाडे च की फर्क है। बहुत डिफरेंस हैगा जिहड़ा अमृतधारी होगा। सो कोशिश करिए एक होर भी गल हैगी ने जिहड़ा अमृतधारी बच्चा इत्थे जिहड़े बैठे हैगे ने अगर किसी तरह की भी उन्होंने कोई एजुकेशन अगे जाना चाहन और पढ़न की दिक्कत होए कोई फीस की दिक्कत होए इस सिंह सभा को प्रधान साहब ने कई बार अनाउंसमेंट किया है तुसी जिथे तक जाना चाहते हो जो बनना चाहते हो पढ़ो अगर फीस पिछे तो दिक्कत होएगी तो गुरद्वारा सिंह सभा तो पे करेगा। सो ये लेकिन शर्त आई है साड़ी सिंह अमृतधारी बच्चा होना चाहिए।